ਵੈਲਕਮ ਟੂ ਦ ਗ੍ਰੇਵਾਲ ਸ਼ੋ। ਮੈਂ ਤੁਹਾਡਾ ਹੋਸਟ ਗੁਰਿੰਦਰ ਸਿੰਘ ਗ੍ਰੇਵਾਲ ਅੱਜ ਦਾ ਸ਼ੋਅ ਲੈ ਕੇ ਤੁਹਾਡੇ ਲਈ ਹਾਜ਼ਰ ਹਾਂ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਮੇਰੇ ਨਾਲ ਸਟੂਡੀਓ ਦੇ ਵਿੱਚ ਪਹੁੰਚੇ ਹੋਏ ਨੇ ਸਾਡੇ ਖਾਸ ਮਹਿਮਾਨ ਗੁਰਪ੍ਰੀਤ ਸਿੰਘ ਢਿੱਲੋਂ, ਰੀਜਨਲ ਕਾਉਂਸਲਰ ਸਿਟੀ ਆਫ ਬਰੈਂਪਟਨ, ਵਾਰਡਸ 9 ਤੇ 10 ਦੇ ਵਿੱਚੋਂ। ਢਿੱਲੋਂ ਸਾਹਿਬ ਉਹ ਇੰਡੀਵਿਜੂਅਲ ਨੇ ਜਿਨ੍ਹਾਂ ਨੇ ਕਿ ਬਹੁਤ ਚੇਂਜਸ ਬਰੈਂਪਟਨ ਦੇ ਵਿੱਚ ਲੈ ਕੇ ਆਉਂਦੀਆਂ। ਸੋ ਆਈ ਵੁੱਡ ਲਾਈਕ ਟੂ ਵੈਲਕਮ ਮਿਸਟਰ ਢਿੱਲੋਂ ਟੂ ਦ ਸ਼ੋ। ਵੈਲਕਮ ਢਿੱਲੋਂ ਸਾਹਿਬ। ਥੈਂਕ ਯੂ ਸੋ ਮਚ ਫॉर ਹੈਵਿੰਗ ਮੀ। ਅੱਜ ਦੇ ਸ਼ੋਅ ਦੇ ਵਿੱਚ ਅਸੀਂ ਢਿੱਲੋਂ ਸਾਹਿਬ ਦੇ ਨਾਲ ਖਾਸ ਗੱਲਾਂ ਬਾਤਾਂ ਕਰਾਂਗੇ ਕੈਨੇਬਿਸ ਸ਼ਾਪਸ ਦੀਆਂ ਜਿਹੜੀਆਂ ਕਿ ਬਰੈਂਪਟਨ ਦੇ ਵਿੱਚ ਖੁੱਲ੍ਹਣ ਜਾ ਰਹੀਆਂ ਨੇ। ਢਿੱਲੋਂ ਸਾਹਿਬ, ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਤੁਸੀਂ ਸਾਡੇ ਸ਼ੋਅ 'ਤੇ ਵੀ ਆ ਕੇ ਕਿਹਾ ਸੀ ਕਿ ਯੂ ਵਰ ਦ ਵਨ ਜਿਨ੍ਹਾਂ ਨੇ ਕਿ ਕੈਨੇਬਿਸ ਸ਼ਾਪਸ ਖੋਲ੍ਹਣ ਦੇ ਅਗੇਂਸਟ ਵੋਟ ਪਾਈ ਸੀ। ਹਾਂਜੀ, ਸੋ ਥੋੜ੍ਹਾ ਜਿਹਾ ਜੇ ਆਪਾਂ ਹਿਸਟਰੀ ਵੱਲ ਦੇਖੀਏ, 2018 ਜੁਲਾਈ ਦੇ ਵਿੱਚ ਕੈਨੇਬਿਸ ਜੋ ਭੰਗ ਹੈ ਉਹ ਲੀਗਲ ਹੋਇਆ ਸੀਗਾ ਫੈਡਰਲ ਸਰਕਾਰ ਵੱਲੋਂ। ਸੋ ਦੇ ਡੀਕ੍ਰਿਮੀਨਲਾਈਜ਼ਡ ਹੈ। ਅਤੇ 2019 ਦੇ ਵਿੱਚ ਸਾਡੇ ਪ੍ਰੋਵਿੰਸ ਨੇ ਸਾਨੂੰ ਚੋਇਸ ਦਿੱਤੀ ਸੀਗੀ ਹੁਣ ਤੁਸੀਂ ਅਲਾਓ ਕਰਨ ਦੇਣਾ ਜਾਂ ਨਹੀਂ ਅਲਾਓ ਕਰਨ ਦੇਣਾ ਆਪਣੀ ਮਿਊਨਿਸਪੈਲਿਟੀ ਦੇ ਵਿੱਚ। ਠੀਕ ਹੈ ਜੀ। ਮਾਈ ਓਪੀਨੀਅਨ ਵਾਜ਼ ਅਨਫੋਰਚੂਨੇਟਲੀ ਅਸੀਂ ਅਲਾਓ ਕਰ ਦਿੱਤਾ ਸੀਗਾ। ਪ੍ਰੋਵਿੰਸ ਨੇ ਕਿਹਾ ਸੀਗਾ ਕਿ ਤੁਹਾਨੂੰ ਫੰਡਿੰਗ ਦੇਵਾਂਗੇ ਆਪਣਾ ਬਾਈ ਲਾਅ ਵਾਸਤੇ, ਪੁਲਿਸ ਸਪੋਰਟਸ ਵਾਸਤੇ। ਉਸ ਟਾਈਮ 'ਤੇ ਮੈਂ ਕਿਹਾ ਸੀਗਾ ਦਿਸ ਇਜ਼ ਨਾਟ ਇਨਫ। ਰੀਵਾਈਂਡ ਜਸਟ ਅ ਲਿਟਲ ਬਿਟ, ਜਿਹੜੀ ਉਹ ਤੋਂ ਪਹਿਲੋਂ ਸਰਕਾਰ ਸੀਗੀ ਲਿਬਰਲ ਸਰਕਾਰ, ਉਹਨਾਂ ਨੇ ਕਾਫੀ ਰੈਗੂਲੇਸ਼ਨਸ ਇੰਪਲੀਮੈਂਟ ਕੀਤੇ ਸਨ। ਜਿੱਥੇ 500 ਮੀਟਰ ਹੋਣਾ ਚਾਹੀਦਾ ਸਕੂਲ ਤੋਂ, ਪਬਲਿਕ ਦੇ ਵਿੱਚ ਤੁਸੀਂ ਭੰਗ ਨਹੀਂ ਪੀ ਸਕਦੇ, ਵੈਰੀ ਸਟ੍ਰਿਕਟ, ਮਤਲਬ ਕਿ LCBO 'ਤੇ ਵਿਕਿਆ ਜਾਊਗਾ। ਅਤੇ ਨਵੀਂ ਸਰਕਾਰ ਨੇ ਥੋੜ੍ਹਾ ਜਿਹਾ ਲੂਸਨ ਕੀਤਾ, ਉਹ ਕਹਿੰਦੇ 150 ਮੀਟਰ ਹੋਣਾ ਚਾਹੀਦਾ, ਤੁਸੀਂ ਜਿੱਥੇ ਮਰਜ਼ੀ ਸਮੋਕ ਕਰ ਸਕਦੇ ਹੋ ਪਬਲਿਕ ਦੇ ਵਿੱਚ ਵੀ। ਐਂਡ ਸੋ ਨਾਲ ਦੇ ਨਾਲ ਆਈ ਥਿੰਕ ਮੇਰੇ ਵਾਸਤੇ ਮੇਨ ਪੁਆਇੰਟ 2019 ਦੇ ਵਿੱਚ ਸੀਗਾ ਕਿ ਮਿਊਨਿਸਪੈਲਿਟੀ ਦੇ ਹੱਥ ਦੇ ਵਿੱਚ ਕੋਈ ਕੰਟਰੋਲ ਨਹੀਂ ਹੋਣਾ ਕਿ ਇਹ ਜਿਹੜੀਆਂ ਹੁਣ ਸ਼ਾਪਸ ਨੇ ਜਿਹੜੇ ਪ੍ਰੋਵਿੰਸ ਨੇ ਅਲਾਓ ਕਰ ਦਿੱਤੇ ਆ, ਸਾਡੇ ਕੰਟਰੋਲ ਦੇ ਵਿੱਚ ਨਹੀਂ ਹੋਣਾ ਕਿ ਕਿੱਥੇ ਹੋਣੀਆਂ ਨੇ। ਦੈਟਸ ਵੇਅਰ ਵੀ ਆਰ ਨਾਓ। ਸਾਡੇ ਕੈਸਲਮੋਰ ਏਰੀਆ ਦੇ ਵਿੱਚ ਕਿਸੇ ਨੇ ਅਪਲਾਈ ਕੀਤਾ ਖੋਲ੍ਹਣ ਵਾਸਤੇ 65 ਬ੍ਰੇਡਨ ਬੁਲਵਾਰਡ, ਐਂਡ ਦ ਰੈਜ਼ੀਡੈਂਟਸ ਆਰ ਅਗੇਂਸਟ ਇਟ। ਅਤੇ ਇਹ ਜਿਹੜੀ ਹੁਣ ਜਿੱਦਾਂ ਤੁਸੀਂ, ਮੈਂ ਕੈਨੇਬਿਸ ਕਹਿੰਦਾ, ਤੁਸੀਂ ਨਾਲ ਭੰਗ ਦਾ ਵੀ ਵਰਡ ਲੈ ਕੇ ਆਉਂਦਾ, ਵਿਚ ਇਜ਼ ਵੈਰੀ ਗੁੱਡ, ਕਿਉਂਕਿ ਪੰਜਾਬੀ ਦੇ ਵਿੱਚ ਤਾਂ ਭੰਗ ਹੀ ਆ, ਹੈ ਨਾ। ਜਿਹੜੀ ਇਹ ਭੰਗ ਦੀ ਸ਼ਾਪ ਖੁੱਲ੍ਹਣ ਜਾ ਰਹੀ ਹੈ, ਤੁਹਾਡੇ ਵਾਰਡਸ ਦੇ ਵਿੱਚ ਖੁੱਲ੍ਹਣ ਜਾ ਰਹੀ ਹੈ, ਉਹਦੇ ਲਈ ਹੁਣ ਤੁਸੀਂ ਕੀ ਕਰ ਰਹੇ? ਸੋ ਰੀਅਲੀ ਸਾਡੇ ਕੋਲ ਇੱਕੋ ਹੀ ਆਪਸ਼ਨ ਹੈ ਹੁਣ ਕਿ ਅਸੀਂ ਅਬਜੈਕਟ ਕਰ ਸਕਦੇ ਹਾਂ ਡਾਇਰੈਕਟਲੀ ਪ੍ਰੋਵਿੰਸ ਨੂੰ। ਉਹਦਾ ਇੱਕੋ ਹੀ ਤਰੀਕਾ ਆਨਲਾਈਨ ਆਪਣੇ AGCO ਦੀ ਵੈਬਸਾਈਟ ਦੇ ਥਰੂ। AGCO ਇਜ਼ ਦੀ ਐਲਕੋਹਲ ਗੇਮਿੰਗ ਕਮਿਸ਼ਨ ਆਫ ਓਨਟਾਰੀਓ। ਠੀਕ ਹੈ ਜੀ। ਸੋ ਉਹਨਾਂ ਨੇ 2 ਹਫ਼ਤੇ ਇਹ ਪਬਲਿਕ ਇਨਪੁਟ ਵਾਸਤੇ ਇਹਨਾਂ ਨੇ ਆਪਸ਼ਨ ਦਿੱਤਾ, ਜਨਵਰੀ 18 ਤੋਂ ਲੈ ਕੇ ਅਗਸਤ 1 ਤੱਕ। ਅਨਫੋਰਚੂਨੇਟਲੀ ਸਾਨੂੰ 20 ਤਰੀਕ ਨੂੰ ਪਤਾ ਲੱਗਾ, ਜਸਟ ਅਬਾਊਟ ਲਿਟਲ ਓਵਰ ਅ ਵੀਕ ਅਗੋ, ਐਂਡ ਅਦਰਵਾਈਜ਼ ਲੋਕਾਂ ਨੂੰ ਪਤਾ ਨਹੀਂ ਸੀ, ਉਹਨਾਂ ਨੂੰ ਅਵੇਅਰਨੈਸ ਹੈ ਨਹੀਂ। ਸੋ ਅਸੀਂ ਅਵੇਅਰਨੈਸ ਕ੍ਰੀਏਟ ਕਰ ਰਹੇ ਹਾਂ ਕਿ ਇਹ ਇੱਥੇ ਹੋਣਾ ਨਹੀਂ ਚਾਹੀਦਾ, ਕਿਉਂਕਿ ਇਟ ਇਜ਼ ਅ ਬੱਸ ਸਟਾਪ 'ਤੇ ਬੱਚੇ ਉਤਰਦੇ ਨੇ, ਚੜ੍ਹਦੇ ਨੇ ਬੱਸ 'ਤੇ। ਪਬਲਿਕ ਬੱਸ ਵੀ ਇੱਥੇ ਮਤਲਬ ਕਿ ਬੱਸ ਸਟਾਪ ਹੈਗੀ ਹੈ। ਦੇਰ ਇਜ਼ ਅ ਕ੍ਰਾਸ ਵਾਕ ਵੇਅਰ ਕਿਡਸ ਕਮ ਦੇਅਰ। ਲੋਕੀ ਇੱਥੇ ਆਣ ਕੇ ਪੀਜ਼ਾ ਲੈਂਦੇ ਨੇ ਪੀਜ਼ਾ ਸਟੋਰ ਤੋਂ। there's a beauty shop there's a meat shop, there's a convenience store। ਮਤਲਬ ਕਿ ਸਮਰ ਟਾਈਮ ਦੇ ਵਿੱਚ ਕਾਫੀ ਫੈਮਲੀਜ਼ ਅਤੇ ਬੱਚੇ ਸਪੈਸ਼ਲੀ ਇੱਥੇ ਆਉਂਦੇ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਕਿਤੇ ਹੋਰ ਹੋਵੇ। we're not against it। ਸੋ ਜਿਹੜੀ ਇੱਕ ਬਰੈਂਪਟਨ ਦੇ ਵਿੱਚ ਪਹਿਲਾਂ ਵੀ ਇੱਕ ਸ਼ਾਪ ਖੁੱਲ੍ਹੀ ਆ ਜਿਹੜੀ ਕਿ ਮੇਨ ਸਟਰੀਟ ਦੇ ਉੱਪਰ ਆ। ਹਾਂਜੀ। ਉਹ ਜਦੋਂ ਮੇਨ ਸਟਰੀਟ 'ਤੇ ਸ਼ਾਪ ਖੁੱਲ੍ਹੀ ਸੀ, ਉਦੋਂ ਵੀ ਉਹਦੀ ਕੋਈ ਲੋਕਾਂ ਨੇ ਕਿਹਾ ਸੀ ਵੀ ਨਹੀਂ ਖੁੱਲ੍ਹਣੀ ਚਾਹੀਦੀ ਉੱਥੇ? ਆਈ ਡੋਂਟ ਨੋ ਟੂ ਦਿਸ ਐਕਸਟੈਂਟ। ਕਾਫੀ ਲੋਕਾਂ ਨੇ ਇਸ ਦੁਕਾਨ ਦੇ ਅਗੇਂਸਟ ਨੇ, ਬਿਕਾਜ਼ ਇਹ ਨਹੀਂ ਕਹਿ ਰਹੇ ਕਿ ਹੋਣਾ ਨਹੀਂ ਚਾਹੀਦਾ ਬਰੈਂਪਟਨ ਦੇ ਵਿੱਚ, ਪਰ ਇਟ ਸ਼ੁੱਡ ਬੀ ਅ ਬੈਟਰ ਲੋਕੇਸ਼ਨ ਕਿਤੇ ਹੋਰ ਹਾਈ ਟ੍ਰੈਫਿਕ ਏਰੀਆ ਦੇ ਵਿੱਚ, ਕਮਰਸ਼ੀਅਲ ਏਰੀਆ ਦੇ ਵਿੱਚ ਜਾਂ ਇੰਡਸਟਰੀਅਲ ਏਰੀਆ ਦੇ ਵਿੱਚ। ਇਹ ਪਿਓਰ ਰੈਜ਼ੀਡੈਂਸ਼ੀਅਲ ਏਰੀਆ, there's only one plaza in the entire area। ਨਾਲ ਦੇ ਨਾਲ 4 ਸਕੂਲ ਨੇ within about 500 meters, Mountain Ash, Eagle Plains, Tree Line ਅਤੇ Fairlawn elementary schools। And so we want to maintain the character and the personality of the area। ਸੋ ਇਹ ਜਿੱਦਾਂ ਆਪਾਂ ਪਬਲਿਕ ਨੂੰ ਦੱਸਣਾ ਚਾਹੁੰਦੇ ਕਿ ਜਦੋਂ ਇਹ ਐਪਲੀਕੇਸ਼ਨ ਆਈ ਸਿਟੀ ਆਫ ਬਰੈਂਪਟਨ ਦੇ ਕੋਲੇ, ਜਾਂ ਜਦੋਂ ਤੁਹਾਨੂੰ ਪਤਾ ਲੱਗਿਆ, ਉਦੋਂ ਕਿਸ ਸਟੇਜ ਦੇ ਵਿੱਚ ਐਪਲੀਕੇਸ਼ਨ ਆ? ਕੀ ਹਲੇ ਵੀ ਓਨਟਾਰੀਓ ਪ੍ਰੋਵਿੰਸ ਦੇ ਕੋਲੇ ਐਪਲੀਕੇਸ਼ਨ ਕਿ ਹੁਣ ਸਿਟੀ ਆਫ ਬਰੈਂਪਟਨ ਦੇ ਹੱਥ ਦੇ ਵਿੱਚ? ਓਫੀਸ਼ੀਅਲੀ ਸਾਨੂੰ ਨੋਟਿਸ ਨਹੀਂ ਮਿਲਦੀ। ਅੱਛਾ। ਕਿਸੇ ਨੇ ਸਾਡੇ ਕਲਰਕ ਦੇ ਆਫਿਸ 'ਚ ਉਹਨਾਂ ਨੇ ਚੈੱਕ ਕੀਤਾ, ਦੇ ਇਨਫੋਰਮਡ ਕਾਉਂਸਲ। ਸੋ ਹੁਣ ਇਟਸ ਇਨ ਦੀ ਐਪਲੀਕੇਸ਼ਨ, ਮਤਲਬ ਕਿ ਕਿਸੇ ਨੇ ਐਪਲੀਕੇਸ਼ਨ ਪਾਈ ਹੈ,
ਹੁਣ ਪਬਲਿਕ ਨੋਟਿਸ ਪੀਰੀਅਡ ਹੈ, ਬਾਅਦ ਦੇ ਵਿੱਚ ਇਹਨਾਂ ਨੇ ਅਸੈਸ ਕਰਨਾ ਆਪਣੇ ਪ੍ਰੋਵਿੰਸ ਵਾਲੇ ਨੇ, AGCO ਨੇ। ਸੋ ਸਿਟੀ ਦੇ ਹੱਥ ਦੇ ਵਿੱਚ really ਇਹਦੇ ਵਿੱਚ ਕੋਈ ਕੰਟਰੋਲ ਹੈ ਨਹੀਂ। It's completely within the hands of the AGCO. So ਆਪਾਂ ਲੈਟਰ ਵੀ ਲਿਖੀ ਹੈ Attorney General ਨੂੰ, who the AGCO falls under, and we're telling people to, if you objected, to submit your form. ਤੇ ਜਦੋਂ ਤੁਸੀਂ ਆਬਜੈਕਸ਼ਨ ਦੀ ਇੰਨੀ ਹੈਲਪ ਕਰ ਰਹੇ ਹੋ, ਪਬਲਿਕ ਅਵੇਅਰਨੈਸ ਲੈ ਕੇ ਆ ਰਹੇ ਹੋ, ਤੁਹਾਡੇ ਕਾਊਂਟਰ ਪਾਰਟਸ, ਤੁਹਾਡੇ ਨਾਲ ਦੇ ਰੀਜਨਲ ਕਾਉਂਸਲਰਸ ਜਾਂ ਕਾਉਂਸਲਰਸ ਨੇ ਜਿਹੜੇ ਜਾਂ ਮੇਅਰ ਸਿਟੀ ਆਫ ਬਰੈਂਪਟਨ ਦੇ, ਕੀ ਉਹ ਵੀ ਤੁਹਾਡੇ ਨਾਲ ਸਾਥ ਦੇ ਰਹੇ ਨੇ? ਨਹੀਂ, this is my individual wards. I'm doing it myself. We haven't had any council sessions to discuss it at because we're off for a little while. But ਆਪਾਂ ਜਿੱਦਾਂ ਹੁਣ ਮੀਡੀਆ ਤੇ ਆਪਾਂ ਗੱਲ ਕਰਦੇ ਪਏ, we're trying to do it this way. And so personally, this is something I feel strongly against. I'd say most councillors are okay with the shops being in Brampton. That's why they made the decisions. But to have them here, ਮੈਂ ਤੇ ਹਰਕੀਰਤ ਸਿੰਘ ਤੇ ਇੱਕ ਹੋਰ councillor Charmaine Williams, ਆਪਾਂ ਤਿੰਨੇ ਸੀਗੇ ਜਿਹੜੇ ਇਹਦੇ against ਸੀਗੇ. So more so, rather than, we don't need the political pressure, we just need the objections put forth online. ਸੋ ਇੱਥੋਂ ਆਪਾਂ ਨੂੰ ਜਦੋਂ ਐਲਕੋਹਲ ਐਂਡ ਗੇਮਿੰਗ ਕਮਿਸ਼ਨ ਦੀ ਆਨਲਾਈਨ ਆਪਾਂ ਵੈਬਸਾਈਟ ਤੇ ਜਾਂਦੇ ਆ, ਤਾਂ ਉੱਥੇ ਆਪਾਂ ਨੂੰ ਜਾ ਕੇ ਪਤਾ ਲੱਗਦਾ ਕਿ 7 ਹੋਰ ਸਟੋਰ ਖੁੱਲ੍ਹਣ ਜਾ ਰਹੇ ਨੇ ਸਿਟੀ ਆਫ ਬਰੈਂਪਟਨ ਦੇ ਵਿੱਚ। ਇਹਨਾਂ ਨੇ ਅਪਲਾਈ ਕੀਤਾ ਹੋਇਆ ਆਲਰੇਡੀ, ਦੇ ਹੈਵ ਲੋਕੇਸ਼ਨਸ ਆਲਰੇਡੀ ਫਿਗਰ ਆਊਟ। ਕੀ ਉਹਨਾਂ ਲਈ ਵੀ ਤੁਸੀਂ ਆਬਜੈਕਸ਼ਨ ਲਈ ਕਰ ਰਹੇ ਹੋ ਕੁਛ? ਅਸੀਂ ਜੋ ਸਾਡੇ ਵਾਰਡਸ ਨੇ, ਜਿਹੜੇ ਏਰੀਆਜ਼ ਆਪਾਂ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਜਿੱਥੇ ਅਸੀਂ ਆਪ ਰਹਿੰਦੇ ਹਾਂ ਜੀ, and so we're doing it for that. We understand that there's going to be cannabis shops, but we are requesting the province to appropriately locate them. And so, I don't go into other wards, and if somebody wanted assistance, I would from another council member, but I have to look after my own wards, and that's what we're doing. Really, I'm not leading the charge. The residents are really leading all of this. ਤੇ ਜਿੱਦਾਂ ਹੁਣ ਤੁਸੀਂ ਇੰਨੀ ਕੈਂਪੇਨ ਕਰ ਰਹੇ ਹੋ ਇਹਦੇ ਲਈ, ਐਂਡ ਵਿਚ ਇਜ਼ ਵੈਰੀ ਗੁੱਡ, ਪਬਲਿਕ ਨੀਡਸ ਟੂ ਨੋ ਥੀਸ ਥਿੰਗਸ, ਕਿਉਂਕਿ ਆਮ ਤੌਰ ਤੇ ਜਿਹੜੀ ਪਬਲਿਕ ਆ ਉਹਨਾਂ ਨੂੰ ਨਹੀਂ ਪਤਾ ਲੱਗਦਾ, ਉਹਨਾਂ ਨੂੰ ਨਹੀਂ ਪਤਾ ਕਿ ਐਲਕੋਹਲ ਐਂਡ ਗੇਮਿੰਗ ਕਮਿਸ਼ਨ ਨੇ ਕਦੋਂ ਕੀ ਕਰਨਾ, ਹੈ ਨਾ। ਤੁਸੀਂ ਜਿਹੜੀ ਇਨਫੋਰਮੇਸ਼ਨ ਲੈ ਕੇ, ਇਟਸ ਵੈਰੀ ਗੁੱਡ। ਜਦੋਂ ਆਪਣੀ ਪਬਲਿਕ ਪ੍ਰੈਸ਼ਰ ਪੈ ਰਿਹਾ, ਪਬਲਿਕ ਉੱਥੇ ਡਿਸਐਗਰੀ ਕਰ ਰਹੀ ਹੈ ਚੀਜ਼ਾਂ ਦੇ ਨਾਲ, ਉਹ ਵੀ ਪਬਲਿਕ ਇਨਫੋਰਮੇਸ਼ਨ ਬਣਦੀ ਹੈ ਕਿ ਆਪਾਂ ਜਾ ਕੇ ਕਿਤੇ ਪਤਾ ਕਰ ਸਕਦੇ ਕਿੰਨੇ ਕੁ ਲੋਕਾਂ ਨੇ ਆਬਜੈਕਸ਼ਨ ਫਾਈਲ ਕੀਤੇ? Well, we can find out after the fact. ਮੈਨੂੰ ਪਤਾ ਨਹੀਂਗਾ ਕਿ ਕਿੰਨੇ ਕੁ ਹੁਣ ਲੋਕਾਂ ਨੇ ਆਬਜੈਕਸ਼ਨ ਪਾਈ ਹੈ, ਪਰ ਮੈਨੂੰ ਇੰਨਾ ਪਤਾ ਕਿ ਇਹ ਪਬਲਿਕ ਰੈਕੋਰਡ ਤੇ ਆ ਸਕਦਾ, and so if you request it, you can get the list, and so that's something we will do eventually. ਸਾਡੇ ਕੋਲ 2-3 ਦਿਨ ਨੇ, 4 ਦਿਨ ਨੇ, and so we're focused on getting the message out and creating awareness as much as possible as well. So ਜੇ ਤੁਸੀਂ Tree Line area ਦੇ ਵਿੱਚ, Braden ਜਾਂ ਮਾਊਂਟਨ ਐਸ਼, ਸਟੋਨ ਕ੍ਰੈਸਟ ਏਰੀਆ ਦੇ ਵਿੱਚ ਰਹਿੰਦੇ ਹੋ, ਜ਼ਰੂਰ ਤੁਸੀਂ ਆਪਣੀ ਆਬਜੈਕਸ਼ਨ ਤੁਸੀਂ ਸਬਮਿਟ ਕਰੋ AGCO ਦੀ ਵੈਬਸਾਈਟ ਤੇ। ਐਂਡ ਆਲ ਜਸਟ ਲੈਟ ਐਵਰੀਬਡੀ ਨੋ ਕਿ ਮੇਰੀ ਈਮੇਲ gurpreet.dhillon@brampton.ca, ਜੇ ਤੁਸੀਂ ਲਿੰਕ ਲੈਣੀ ਹੈ ਆਪਾਂ ਲਿੰਕ ਵੀ ਭੇਜ ਸਕਦੇ, ਪਰ ਜੇ ਤੁਸੀਂ ਉਸ ਪੇਜ ਤੇ ਜਾਓਗੇ 65 ਬ੍ਰੇਡਨ ਤੁਸੀਂ ਸਰਚ ਕਰੋਗੇ, ਤੁਸੀਂ ਉਹ ਇਨਫੋਰਮੇਸ਼ਨ ਤੁਹਾਨੂੰ ਸਾਰੀ ਆ ਜੂਗੀ। ਤੇ ਇਹਦੇ ਨਾਲ ਜਦੋਂ ਤੁਸੀਂ ਉੱਥੇ ਆਬਜੈਕਸ਼ਨਸ ਫਾਈਲ ਕਰਦੇ ਹੋ, ਸੋ ਲੈਟਸ ਸੇ ਇਨ ਅਬਾਊਟ ਅ ਫਿਊ ਡੇਜ਼ ਉਹ ਆਬਜੈਕਸ਼ਨ ਫਾਈਲਿੰਗ ਵਾਲਾ ਪੀਰੀਅਡ ਬੰਦ ਹੋ ਜਾਂਦਾ, ਉਸ ਤੋਂ ਬਾਅਦ ਕਦੋਂ ਆਪਾਂ ਨੂੰ ਪਤਾ ਲੱਗਦਾ ਕਿ ਉਹ ਸ਼ਾਪ ਹੁਣ ਖੁੱਲ੍ਹਣੀ ਹੈ ਕਿ ਨਹੀਂ ਖੁੱਲ੍ਹਣੀ? ਇਹ ਸਾਨੂੰ ਫਿਰ ਪਤਾ ਕਰਨਾ ਪੈਣਾ ਆਪਣੇ MPPs ਕੋਲੋਂ, ਉਹਨਾਂ ਕੋਲ ਇਨਫੋਰਮੇਸ਼ਨ ਹੈਗੀ ਹੈ। ਹੋਪਫੁਲੀ ਸਾਡੇ ਜਿਨ੍ਹਾਂ ਦੀ ਸਰਕਾਰ ਹੈ, ਆਪਣੇ PC, ਆਪਣੇ ਭਰਾ, ਆਪਣੇ ਪ੍ਰਭਮੀਤ ਸਰਕਾਰੀਆ ਤੇ ਅਮਰਜੋਤ ਸਿੰਘ ਸੰਧੂ, we'll find out from them when it will be available. ਤੇ ਆਪਾਂ ਜਿਹੜੀ ਸਭ ਤੋਂ ਮੇਜਰ ਇਨਫੋਰਮੇਸ਼ਨ ਸੀਗੀ ਕਿ ਜਦੋਂ ਕੈਨਬਸ ਸ਼ਾਪਸ ਖੁੱਲ੍ਹਣੀਆਂ ਸੀਗੀਆਂ ਸਿਟੀਜ਼ ਦੇ ਵਿੱਚ, ਉਦੋਂ ਪ੍ਰੋਵਿੰਸ ਨੇ ਹੈਲਪ ਕਰਨਾ ਸੀਗਾ ਮਨੀ ਦੇ ਨਾਲ, ਕਿਉਂਕਿ the money is going to the province and then to the federal government. ਕੀ ਅੱਜ ਤੱਕ ਸਿਟੀ ਆਫ ਬਰੈਂਪਟਨ ਨੂੰ ਜਿਹੜੀ ਕਿ ਇੱਕ ਸ਼ਾਪ ਖੁੱਲ੍ਹੀ ਸੀ, ਉਹਦੇ ਨਾਲ ਕੋਈ ਫਾਇਦਾ ਹੋਇਆ? In terms of funding from the province? That's correct. I have to find that out still. That's a good question. ਉਹ ਪਤਾ ਕਰਨਾ ਸੀ, and I'll make sure I let everybody know, let you know first. But ਪਹਿਲੋਂ ਵੀ ਮੈਂ ਕਿਹਾ ਸੀਗਾ ਕਿ listen, the funding I think is about $900,000 total that we're getting, for including the region appeal, but it doesn't all go to Brampton. So ਮੇਰੇ ਖਿਆਲਾਂ ਦੇ ਵਿੱਚ the opportunity and the cost is not in favor of the benefit, and the cost is not in favor of having them
within Brampton. ਜੇ ਜ਼ਿਆਦਾ ਪੈਸੇ ਦਿੰਦੇ ਸਾਨੂੰ and we had increased patrolling of police, I could have been in favor, but ਹੁਣ ਆਪਾਂ ਇਸੇ same plaza ਦੇ ਵਿੱਚ ਵੇਖਦੇ ਹਾਂ continuing daily ਲੋਕੀ already ਭੰਗ ਪੀਂਦੇ ਉਸ property ਤੇ there was a robbery 2 days ago there at the convenience store. The loitering is happening every day. People just hanging around at the middle of the night. ਉੱਥੇ disturbance ਬਹੁਤ ਹੁੰਦਾ ਆਪਣੇ local residents ਨੂੰ. ਤੇ ਉਹ disturbance ਜਿਹੜੀ ਆ robberies ਵਗੈਰਾ ਕੀ is that involving our community people or ਕੋਈ ਵੀ ਜਣਾ ਉੱਥੇ ਕਰ ਜਿਹੜੇ ਜੋ residents ਮੈਨੂੰ ਦੱਸਿਆ ਕਿ ਆਪਣੇ ਬੱਚੇ ਹੀ ਉੱਥੇ loiter ਕਰਦੇ ਨੇ ਭੰਗ ਪੀਂਦੇ ਨੇ ਤੇ I don't know who was in the robbery though, but ਇੰਨਾ ਕੁ ਪਤਾ ਕਿ ਜਿਹੜਾ convenience store he was attacked and he was robbed of money by 2 individuals. ਮੈਨੂੰ ਇਹ ਨਹੀਂ ਪਤਾ ਕਿ ਜੇ individuals ਪੰਜਾਬੀ ਸਨ ਜਾਂ ਹੋਰ ਕਿਸੇ community ਦੇ ਸਨ. ਟਾਈਮ ਹੋ ਗਿਆ ਸਾਡੀ ਬ੍ਰੇਕ ਤੇ ਜਾਣ ਦਾ. ਅਸੀਂ ਬ੍ਰੇਕ ਤੋਂ ਬਾਅਦ ਜਦੋਂ ਆਵਾਂਗੇ ਗੁਰਪ੍ਰੀਤ ਸਿੰਘ ਢਿੱਲੋਂ ਰੀਜਨਲ ਕਾਉਂਸਲਰ ਦੇ ਨਾਲ ਹੋਰ ਗੱਲਾਂ ਬਾਤਾਂ ਕਰਾਂਗੇ ਕੈਨਬਿਸ ਬਾਰੇ ਜੋ ਸਿਟੀ ਦੇ ਵਿੱਚ ਹੋ ਰਿਹਾ ਉਹ ਚੀਜ਼ਾਂ ਦੇ ਬਾਰੇ. ਸੋ ਕੀਪ ਔਨ ਵਾਚਿੰਗ ਦ ਗ੍ਰੇਵਾਲ ਸ਼ੋ. ਵਿਲ ਬੀ ਬੈਕ ਆਫਟਰ ਅ ਫਿਊ ਮਿੰਟਸ. ਵੈਲਕਮ ਬੈਕ ਟੂ ਦ ਗ੍ਰੇਵਾਲ ਸ਼ੋ. ਮੈਂ ਤੁਹਾਡਾ ਹੋਸਟ ਗੁਰਵਿੰਦਰ ਸਿੰਘ ਗ੍ਰੇਵਾਲ. ਅੱਜ ਮੇਰੇ ਨਾਲ ਜਿਹੜੇ ਗੈਸਟ ਪਹੁੰਚੇ ਹੋਏ ਨੇ ਸਟੂਡੀਓ ਦੇ ਵਿੱਚ ਗੁਰਪ੍ਰੀਤ ਸਿੰਘ ਢਿੱਲੋਂ ਰੀਜਨਲ ਕਾਉਂਸਲਰਸ ਵਾਰਡਸ 9 ਐਂਡ 10 ਸਿਟੀ ਆਫ ਬਰੈਂਪਟਨ ਤੋਂ. ਤੇ ਅਸੀਂ ਗੱਲਾਂ ਬਾਤਾਂ ਕਰ ਰਹੇ ਹਾਂ ਕੈਨਬਿਸ ਬਾਰੇ ਤੇ ਜੋ ਸਿਟੀ ਆਫ ਬਰੈਂਪਟਨ ਦੇ ਵਿੱਚ ਚੀਜ਼ਾਂ ਹੋ ਰਹੀਆਂ. ਢਿੱਲੋਂ ਸਾਹਿਬ ਜਿੱਦਾਂ ਆਪਾਂ ਗੱਲ ਕਰਦੇ ਸੀਗੇ ਜਦੋਂ ਇਹ ਕੈਨਬਿਸ ਸ਼ਾਪਸ ਖੁੱਲ੍ਹ ਰਹੀਆਂ ਨੇ ਬਰੈਂਪਟਨ ਦੇ ਵਿੱਚ ਕੀ ਕੋਈ ਸਿਟੀ ਆਫ ਬਰੈਂਪਟਨ ਕੋਲੇ ਫੰਡਸ ਇਹੋ ਜਿਹੇ ਵੀ ਨੇ ਕਿ ਪਬਲਿਕ ਨੂੰ ਅਵੇਅਰ ਕੀਤਾ ਜਾਵੇ ਦੂਸਰੀਆਂ ਸ਼ਾਪਸ ਬਾਰੇ ਵੀ. ਸੋ ਇਸ ਦੀ ਤਾਂ ਤੁਸੀਂ ਅਵੇਅਰਨੈਸ ਕਰ ਰਹੇ ਹੋ ਪਰ ਜਿਹੜੀਆਂ ਹੋਰ ਸ਼ਾਪਾਂ ਨੇ ਖੁੱਲ੍ਹਦੀਆਂ ਉਹਦੀ ਅਵੇਅਰਨੈਸ ਕਿੱਦਾਂ ਪਬਲਿਕ ਨੂੰ ਮਿਲੂ? ਉਹ ਸਾਡੇ ਕੋਲ ਕੋਈ ਮਤਲਬ ਕਿ we don't have the tools to make everybody aware. Individual counselor ਦੀ ਉਹਨਾਂ ਦੀ ਆਪਣੀ choice ਹੈ. ਮੈਨੂੰ ਪਤਾ ਲੱਗਾ ਸੀਗਾ so I let everybody know. ਇਹ ਕਿਉਂਕਿ provincial matter ਇਹ I think ਇਹਨਾਂ ਦੀ requirement ਹੈ ਕਿ ਜਿੱਥੇ ਜਿਹੜੇ ਯੂਨਿਟ ਦੇ ਵਿੱਚ ਇਹਨਾਂ ਨੇ ਅਪਲਾਈ ਕਰਨਾ ਉੱਥੇ ਪੋਸਟਿੰਗ ਹੋਣੀ ਚਾਹੀਦੀ ਹੈ. ਸੋ ਬਾਈ ਚਾਂਸ ਕਿਸੇ ਰੈਜ਼ੀਡੈਂਟ ਨੇ ਪੋਸਟਿੰਗ ਦੇਖ ਲਈ ਸੀ ਉਹਨਾਂ ਨੇ ਮੈਨੂੰ ਫੋਟੋ ਭੇਜ ਦਿੱਤੀ ਸੀਗੀ. ਸੋ we began this campaign again, ਪਰ ਇਹ ਜਿਹੜੀ ਕੈਂਪੇਨ ਹੈ ਮੈਂ ਆਪ ਲੀਡ ਨਹੀਂ ਕਰ ਰਿਹਾ ਰੈਜ਼ੀਡੈਂਟਸ ਤੇ ਲੋਕੀ ਲੀਡ ਕਰ ਰਹੇ ਨੇ ਕਿ ਉਹਨਾਂ ਦਾ ਆਪਣਾ ਏਰੀਆ and they want to see it safe. They don't want to see its character or personality compromised in any way, and so I commend them, but there's a few more days and we'll see what happens after that. ਜਿੱਦਾਂ ਹੁਣ ਤੁਸੀਂ ਸਿਟੀ ਪੋਲਿਟਿਕਸ ਵਿੱਚ ਕਾਫੀ ਸਾਲਾਂ ਤੋਂ ਇਨਵੋਲਵਡ ਹੋ. ਪਹਿਲਾਂ ਤੁਸੀਂ ਕਾਉਂਸਲਰ ਸੀਗੇ ਹੁਣ ਰੀਜਨਲ ਕਾਉਂਸਲਰ ਹੋ. ਕੀ ਤੁਹਾਨੂੰ ਕੋਈ ਤੁਹਾਡੇ ਜਿਹੜੇ ਵਾਰਡਸ ਦੇ ਵਿੱਚ ਲੋਕ ਰਹਿ ਰਹੇ ਨੇ ਜਾਂ ਤੁਹਾਡੇ ਜਿਹੜੇ ਸਪੋਰਟਰ ਸੀਗੇ ਕਿਸੇ ਨੇ ਉਹਨਾਂ 'ਚੋਂ ਇਹ ਵੀ ਤੁਹਾਨੂੰ ਕਿਹਾ ਵੀ ਨਹੀਂ ਜੀ ਇਹ ਤਾਂ ਸ਼ਾਪ ਖੋਲ੍ਹਣੀ ਚਾਹੀਦੀ ਹੈ ਇਹਦਾ ਸਾਨੂੰ ਫਾਇਦਾ ਹੋਣਾ? I think ਸੋਚ maybe 2. ਅੱਛਾ. majority vast majority are for it. ਆਪਣੇ ਥੋੜੇ ਬਹੁਤੇ young ਆਪਣੇ ਲੋਕ ਬੱਚੇ ਹੈਗੇ ਨੇ they are for it and I think ਮੈਂ ਵੀ ਇੱਕ ਟਾਈਮ ਤੇ ਮੈਂ ਵੀ ਬੱਚਾ ਸੀਗਾ and I used to say things like oh what's the big deal, but as you get older you have children, you have you're responsible for your neighborhood as well equally as all your neighbors, and you see a society that you want yourself and your kids and grandkids to grow up in. And we understand that people have different tastes and they enjoy cannabis, and that some people need it for medical purposes, which is absolutely fine. It's legal. I don't have an issue with the legality of it, but we have a right, democratic right to protest. We've given the option to object. That's what we're doing because it's our neighborhood, it's their neighborhood, and they don't want to see certain things, and they're exercising their democratic right to object. ਸੋ ਮੈਂ ਇੱਕ ਵਾਰੀ ਸਾਰੇ ਵਿਊਅਰਸ ਨੂੰ ਇਹ ਵੀ ਦੱਸਣਾ ਚਾਹੁੰਦਾ ਕਿ ਜਿੱਥੇ ਢਿੱਲੋਂ ਸਾਹਿਬ ਰੀਜਨਲ ਕਾਉਂਸਲਰਸ ਨੇ ਉਹ ਵਾਰਡਸ 9 ਐਂਡ 10 ਦੇ ਵਿੱਚ ਕਾਫੀ ਪਾਪੂਲੇਸ਼ਨ ਆਪਣੀ ਹੈ. ਜਦੋਂ ਮੈਂ ਆਪਣੀ ਗੱਲ ਕਰਦਾ ਤਾਂ ਉਹਦੇ ਵਿੱਚ ਆਪਾਂ ਕਹਿੰਦੇ ਪੰਜਾਬੀ, ਇੰਡੀਅਨ, ਸਾਊਥ ਏਸ਼ੀਅਨ ਅਤੇ ਉਸ ਤੋਂ ਇਲਾਵਾ ਕਾਫੀ ਇਮੀਗ੍ਰੈਂਟ ਪਾਪੂਲੇਸ਼ਨ ਆ. ਢਿੱਲੋਂ ਸਾਹਿਬ ਤੁਹਾਡੇ ਏਰੀਏ ਦੇ ਵਿੱਚ ਵਾਰਡਸ 9 ਐਂਡ 10 ਆਲ ਦ ਟਾਈਮ ਨਿਊਜ਼ ਦੇ ਵਿੱਚ ਰਹਿੰਦਾ. ਲੇਟਲੀ ਉੱਥੇ ਤਾਂ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ ਹੋ ਰਹੀਆਂ. ਉਹਦਾ ਦੱਸੋ ਕਿਹਨੇ ਪਾਰਟੀ ਕੀਤੀ ਸੀ ਉਹ? ਮੈਨੂੰ ਪਤਾ ਨਹੀਂ ਕਿ ਕਿਹੜੀ ਕਮਿਊਨਿਟੀ ਤੋਂ ਨੇ. I'm not sure if that matters, but I think ਜਦੋਂ ਅਸੀਂ ਪੰਜਾਬੀ ਕਮਿਊਨਿਟੀ ਬਾਰੇ ਗੱਲ ਕਰਦੇ ਹਾਂ they'd be interested to know if it was one of our own, but I don't think ਸਾਡੀ ਕਮਿਊਨਿਟੀ ਤੋਂ ਸੀ. ਪਰ ਇਹ ਕੰਟਰੀ ਸਾਈਡ ਤੇ ਗੋਰਵੇ ਤੇ ਪਾਰਟੀ ਹੋਈ ਸੀਗੀ. ਮੈਨੂੰ ਕਾਫੀ ਕੰਪਲੇਂਟਸ ਆਈਆਂ ਸੀਗੇ. we let bylaw know, bylaw ਤੇ ਪੁਲਿਸ ਵੀ ਪਹੁੰਚੀ ਸੀਗੀ ਉੱਥੇ ਤੇ ਘੰਟਾ ਕੁ ਲੱਗਾ ਉਹਨਾਂ ਨੂੰ ਡਿਸਪਰਸ ਕਰਨ ਵਾਸਤੇ, ਮਤਲਬ ਕਿ ਬੰਦ ਕਰਨ ਵਾਸਤੇ. ਸੋ
ਉੱਚੇ ਉੱਚੇ ਇਹਨਾਂ ਨੇ ਜਿਹੜੇ ਪਰਦੇ ਲਾਏ ਹਨ ਅਗੇਂਸਟ देयर फेंस so nobody can see in. ਵੈਲੇ ਪਾਰਕਿੰਗ ਵੀ ਹੈਗੀ ਸੀਗੀ, ਸਿਕਿਉਰਿਟੀ ਵੀ ਉਹਨਾਂ ਨੇ ਰੱਖੀ ਸੀਗੀ. And so I don't know what the occasion was, but it was inappropriate for sure. ਸੋ ਜਿਹੜੀ ਉਹਨੂੰ ਆਪਾਂ ਨੂੰ ਨਿਊਜ਼ ਦੇ ਵਿੱਚ ਖਬਰਾਂ ਦੇ ਵਿੱਚ ਪਤਾ ਲੱਗਿਆ ਵੀ ਉਹਨਾਂ ਨੂੰ ਲੋਕਾਂ ਨੂੰ ਫਾਈਨ ਦਿੱਤੇ ਗਏ ਨੇ, ਉਹ ਕਿਹੜੇ ਲੋਕਾਂ ਨੂੰ ਫਾਈਨ ਦਿੱਤੇ ਗਏ ਨੇ? ਜਿਹੜਾ ਹੋਮ ਓਨਰ ਸੀਗਾ ਉਹਨਾਂ ਨੂੰ $880 ਦੀ ਟਿਕਟ ਮਿਲੀ. ਅੱਛਾ, ਸੋ ਸਿਰਫ $880 ਉਹ ਦੇ ਕੇ ਤਾਂ ਉਹ ਆਪਦਾ ਗਿਲਟੀ ਪਲੀ ਕਰਕੇ ਤਾਂ ਨੈਕਸਟ ਵਾਰੀ ਫਿਰ ਤੋਂ ਪਾਰਟੀ ਕਰ ਸਕਦੇ ਨੇ? No, $880 ਤੇ ਨਾਲੇ they got a summons as well to go to court, so they'll be going to court. Along with the $880, the court will decide if there's any other fees or fines to pay. So they've been charged under the Provincial Act, and so the Justice of Peace will be making that decision. ਸੋ ਪਰ ਸਿਟੀ ਆਫ ਬਰੈਂਪਟਨ ਦੇ ਵਿੱਚ ਜਦੋਂ ਇਹੀ ਜੀ ਸਿਚੁਏਸ਼ਨ ਦੇ ਵਿੱਚ ਪਹਿਲਾਂ ਲੋਕ ਇਕੱਠੇ ਹੋਏ ਸੀਗੇ ਓਵਰ ਦ ਪ੍ਰਿਸਕ੍ਰਾਈਬਡ ਲਿਮਿਟ ਆਫ ਪੀਪਲ, ਉਦੋਂ ਜਿਹੜੇ ਲੋਕ ਉੱਥੇ ਪਹੁੰਚੇ ਹੋਏ ਸੀ ਪਾਰਟੀ ਤੇ ਉਹਨਾਂ ਨੂੰ ਵੀ ਟਿਕਟਾਂ ਦਿੱਤੀਆਂ ਗਈਆਂ ਸੀ. ਇਸ ਪਾਰਟੀ ਦੇ ਉੱਪਰ ਜਿਹੜੇ ਪਾਰਟੀ ਗੋਲ ਸੀਗੇ, ਜਿੱਦਾਂ ਪਾਰਟੀ 'ਚ ਪਹੁੰਚੇ ਹੋਏ ਸੀ ਲੋਕ, ਉਹਨਾਂ ਨੂੰ ਕਿਉਂ ਨਹੀਂ ਟਿਕਟਾਂ ਦਿੱਤੀਆਂ ਗਈਆਂ? That's a decision that our bylaw made and the Peel Police made. Under the Offences Act, police can give bylaw tickets as well as issuing the regular tickets, and so they used their own discretion at that time. That's something we can find out though as to why everybody wasn't given a ticket. It might have been more appropriate to do that. ਕਿਉਂਕਿ ਜੇ ਉਹ ਜਿਹੜੇ ਪਬਲਿਕ ਨੂੰ ਵੀ ਟਿਕਟਾਂ ਦਿੱਤੀਆਂ, ਇਸ਼ੂ ਫਾਈਨ ਹੋਏ ਹੁੰਦੇ ਤਾਂ ਦੈਨ ਇਟ ਵੁੱਡ ਡਿਟਰ ਕਿ ਕੋਈ ਜਣਾ ਹੋਰ ਵੀ ਸੋਚੂਗਾ ਪਾਰਟੀ ਤੇ ਜਾਣ ਲਈ, ਕਰਨ ਦੀ ਤਾਂ ਬਾਅਦ ਦੀ ਗੱਲ ਆ. ਜੇ ਕੋਈ ਲੈਟਸ ਸੇ ਮੈਂ ਇਨਵਾਈਟ ਕਰਦਾ 100 ਜਣੇ ਨੂੰ ਆਪਦੇ ਘਰੇ, ਤਾਂ ਉਹ ਲੋਕ ਵੀ ਸੋਚਣਗੇ ਵੀ ਜਾਣਾ ਉਹਦੇ ਘਰੇ ਕਿ ਨਹੀਂ ਜਾਣਾ, ਕਿਉਂਕਿ ਦੇ ਗੋਣਾ ਬੀ ਗੈਟਿੰਗ ਚਾਰਜਡ. ਸੋ ਇਹ ਜਿਹੜੀ ਇਨਫੋਰਮੇਸ਼ਨ ਹੈ ਇਹ ਆਪਾਂ ਨੂੰ ਕਦੋਂ ਤੱਕ ਪਬਲਿਕ ਨੂੰ ਪਤਾ ਲੱਗ ਸਕਦੀ ਹੈ? ਆਪਾਂ ਪਤਾ ਕਰ ਸਕਦੇ ਹਾਂ. ਇਟਸ ਅ ਗੁੱਡ ਕੁਐਸਚਨ, ਇਟਸ ਅ ਵੈਲਿਡ ਕੁਐਸਚਨ, ਐਂਡ ਆਈ ਥਿੰਕ ਸਾਡੇ ਜਿਹੜੇ ਬਾਈਲਾਅ ਡਾਇਰੈਕਟਰ ਉਹਨਾਂ ਦੇ ਨਾਲ ਸਾਨੂੰ ਡਿਸਕਸ਼ਨ ਕਰਨੀ ਚਾਹੀਦੀ ਹੈ ਕਿ ਸਾਰਿਆਂ ਨੂੰ ਕਿਉਂ ਨਹੀਂ ਮਿਲੀ ਟਿਕਟ. ਆਈ ਥਿੰਕ ਦੈਟ ਵੁੱਡ ਬੀ ਦ ਫੇਅਰ ਥਿੰਗ ਟੂ ਡੂ. ਸੋ ਇੱਕ ਢਿੱਲੋਂ ਸਾਹਿਬ ਹੋਰ ਤੁਹਾਡੇ ਏਰੀਏ ਦੇ ਵਿੱਚ ਇੱਕ ਹੋਰ ਬਹੁਤ ਵੱਡੀ ਪ੍ਰੋਬਲਮ ਆ ਤੁਹਾਡੇ ਵਾਰਡਸ ਦੇ ਵਿੱਚ ਕਿ ਉੱਥੇ ਲੋਕ ਸਪੀਡਿੰਗ ਬਹੁਤ ਕਰਦੇ ਨੇ, ਤੇ ਸਪੀਡ ਕੈਮਰਾਸ ਆਈ ਨੋ ਯੂ ਟੋਲਡ ਅਸ ਮੈਨੀ ਮੰਥਸ ਅਗੋ ਕਿ ਸਿਟੀ ਆਫ ਬਰੈਂਪਟਨ ਦੇ ਵਿੱਚ ਆ ਜਾਣੇ ਨੇ ਸਪੀਡ ਕੈਮਰੇ, ਤੇ ਉਹ ਆ ਗਏ ਨੇ. ਤੁਹਾਡੇ ਵਾਰਡਸ ਦੇ ਵਿੱਚ ਕਿੰਨੇ ਸਪੀਡ ਕੈਮਰਾਸ ਲੱਗੇ ਨੇ? Right now in Ward 9 we have in Fern Forest, so we have select areas we started off with, and we're going to expand it. Hopefully as a resolution pass kita siga as a council to have them in all school zones, so there's an automatic ticket that's issued. But generally ਆਪਾਂ speeding ਬਾਰੇ ਗੱਲ ਕਰਦੇ, I think everybody knows ਕਿ a few weeks ago ਇੱਕ ਜਨਾਨੀ mother, ਉਹਦੇ 3 ਬੱਚੇ ਵੀ ਨਾਲ ਸੀਗੇ, unfortunately ਉਹਨਾਂ ਦੀ ਇੱਕ speeding ਕਰਕੇ death ਹੋਈ ਹੈ. Somebody else had hit them, and so I drive on countryside every day now. Then I see an officer who's has a speed radar. We're looking into implementing new techniques to find to catch these speeders on Highway 50 as well, which is another hotspot. We've already reduced the speed, but I think three times in 1 week we had vehicles that got an accident that were on fire last month, and so there's something about Highway 50 that we need to really look at. So we've had 2 meetings: the police, York Region, City of Brampton, Peel Region as well, as to what we can do. And so we're going to take the appropriate steps, but we've identified some of these hot spots. So ਜਿਹੜੀ police presence ਆ ਉਹ ਆਪਾਂ ਕੋਈ ਤਰੀਕਾ ਹੈਗਾ ਵੀ ਕਿੱਦਾਂ ਉਹ ਪਬਲਿਕ ਇਨਪੁਟ ਦੇ ਨਾਲ ਪੁਲਿਸ ਪ੍ਰੈਜ਼ੈਂਸ ਉਸ ਏਰੀਆਸ ਦੇ ਵਿੱਚ ਵੱਧ ਸਕੇ? ਅਸੀਂ ਹੁਣ ਕੋਸ਼ਿਸ਼ ਕਰ ਰਹੇ ਹਾਂ ਕਿ ਮੈਂ ਤੇ ਹਰਕੀਰਤ ਸਿੰਘ ਕਿ ਸਾਡੇ ਵਾਰਡ 9 and 10 ਦੇ ਵਿੱਚ ਕਮਿਊਨਿਟੀ ਪੁਲਿਸ ਸਟੇਸ਼ਨ ਹੋਏ, and we're focusing on getting more patrolling. And so ਮੈਨੂੰ ਪਤਾ ਕਿ ਜਦੋਂ ਮੈਂ ਹਾਈਵੇ ਤੇ ਜਾਣਾ, as soon as I see a police car, I'm slowing down. And I think a presence alone in more patrolling will give our residents the comfort that the police is there. But ਨਾਲ ਦੇ ਨਾਲ ਜਿਹੜੇ law ਨੂੰ break ਕਰਦੇ, ਜਿਹੜੇ speed ਕਰਦੇ, or anybody who wants to commit a crime, they know that police is within a stone's throw away.
to catch these guys and respond ਕਿਉਂਕਿ ਸਾਡੇ ਇੱਕ ਹੋਰ ਵੀ ਬਹੁਤ ਵੱਡੀ ਕੰਪਲੇਂਟ ਹੈ ਕਿ ਰਿਸਪੌਂਸ ਟਾਈਮ ਬਹੁਤ ਸਲੋ ਹੈ so we've addressed these to the police as well. ਸੋ ਜਿਹੜੀ ਪ੍ਰੈਜ਼ੈਂਸ ਆ ਉਹਦੇ ਚ ਵਧਣ ਦੇ ਵਿੱਚ ਜਦੋਂ ਪਬਲਿਕ ਕਿੱਦਾਂ ਇਨਪੁਟ ਕਰ ਸਕਦੀ ਹੈ ਕਿਉਂਕਿ I think if there's police presence that would deter all those speeders to slow down no matter what. So ਸਾਡੇ ਕਾਫੀ meetings ਹੋਈਆਂ ਨੇ for example we've had meetings community meetings in the McVean and Mayfield area recently ਸਾਡੇ ਜਿਹੜੇ Lacoste area ਦੇ ਵਿੱਚ ਰਹਿੰਦੇ ਨੇ landscape area. We've had meetings with Burrowwood area in terms of speeding on countryside as well, and so we've had the individual meetings. ਇਹਦਾ ਇੱਕ ਬਹੁਤ ਵੱਡਾ ਫਾਇਦਾ ਕਿ pressure ਪੈਂਦਾ ਆਪਣੇ police ਤੇ they understand that realize that people are actually getting really tired of it. These are hotspots. We have to do something, and so we ਸਾਡੇ ਜਿਹੜੇ ਨਵੇਂ ਜਿਹੜੇ superintendent ਨੇ 21 division Navi Chinjar, he's been very receptive, and we call him, we let him know, and he actually tries to get plans in place as quickly as possible to mitigate whatever issues there are. And so apne Punjabi pai ne, and so we're working together to make sure we keep our streets safe for not only speeding but to criminals as well. So ਤੁਸੀਂ ਗੱਲ ਕੀਤੀ community police station ਦੀ ਹਾਂਜੀ back in the days we used to have community police stations ਹਾਂਜੀ ਤੇ ਉਸ ਟਾਈਮਾਂ ਤੇ ਜਦੋਂ community police station ਸਾਰੇ shut down ਕੀਤੇ ਸੀਗੇ it was ਕਿਉਂਕਿ ਜਿਹੜੀ ਤੁਹਾਡੀ ਡਿਪਾਰਟਮੈਂਟਸ ਨੇ ਸਿਟੀ ਦੇ ਜਾਂ ਪੁਲਿਸ ਦੇ ਡਿਪਾਰਟਮੈਂਟ ਨੇ ਉਹ ਕਹਿ ਰਹੇ ਸੀ ਇਹਨਾਂ ਦਾ ਕੋਈ ਫਾਇਦਾ ਨਹੀਂ ਤੇ ਇਹਨਾਂ ਦੇ ਖਰਚੇ ਜ਼ਿਆਦੇ ਹੈ ਹਾਂਜੀ ਆਪਣੇ ਮਾਊਂਟੇਨ ਐਸ਼ ਦੇ ਵਿੱਚ ਹੈਗਾ ਸੀਗਾ ਪੁਲਿਸ ਸਟੇਸ਼ਨ that was before my last term, but it was I think it was shut down. But we've said, listen, we need one here. I think you can't measure comfort of residents. You can't measure certain things, and I think I wouldn't say Brampton is a unsafe city at all. I wouldn't say that's a safe city generally speaking, but we've seen certain areas where there's crime is increasing, certain areas where crime is decreasing. But you look at downtown Brampton, they have a community police station. Ward 2 and 6 and Cassie Campbell Recreation Center, they have a community police station as well. We need one in Wards 9 and 10. Because jada 21 division hai, all the way up in Bramley City Centre there. We're quite probably 10-minute, 15-minute drive away in many cases. And so we need to make sure minutes, most of the area. Yeah, we need our police footprint there for sure. Well, so ਅਖੀਰ ਦੇ ਵਿੱਚ ਢਿੱਲੋਂ ਸਾਹਿਬ ਤੁਸੀਂ ਕੀ ਕਹਿਣਾ ਚਾਹੋਗੇ ਸਾਡੇ viewers ਨੂੰ ਸਭ ਤੋਂ ਪਹਿਲਾਂ thanks again for having me. It's always a pleasure to come in and ਆਪਣੇ viewers ਨੂੰ ਆਪਾਂ ਦੋ issues discuss ਕੀਤੇ ਅੱਜ ਇੱਕ ਤਾਂ cannabis ਸੀ ਜੇ ਤੁਹਾਡੇ ਕੋਲ ਕੋਈ question ਹੈ ਤੁਸੀਂ ਹੋਰ ਕੋਈ ਜਾਣਕਾਰੀ ਲੈਣੀ ਕੋਈ ਆਪਣੀ ਕੋਈ ਇਨਪੁਟ ਦੇਣੀ ਸਾਨੂੰ gurpreet.dhillon@brampton.ca ਤੇ ਈਮੇਲ ਕਰ ਸਕਦੇ ਹੋ ਐਨੀ ਟਾਈਮ ਜਾਂ 905 874 2609 ਤੇ ਸਾਨੂੰ ਫੋਨ ਕਾਲ ਕਰ ਸਕਦੇ ਹੋ Well, you've been watching the Grewalz show. Thank you for watching, and this was Gurpreet Dhillon, Regional Councillors, Wards 9 and 10, City of Brampton. Next time, another individual will be on our show. If you want to have someone be on our show, let us know. Watch us on Facebook, YouTube, like it, subscribe. Thank you again. Sat Shri Akal.